कोई चेक पोस्ट आ गई है जी जी, ललियाणी मुस्तफाबाद एंटर हो रहे हैं। कसूर में एंटर होने का समझ लें गेटवे यही है, यहाँ ये मेरा हाथ 10 रुपये या 20 रुपये राफी साहब खुले निकाल लें जेब से, 10-20 रुपये इनको देना पड़ते हैं यहाँ पे। वापस लें हम नहर पे थोड़ी देर बैठेंगे, वहाँ पे मुंह हाथ धोएंगे, ठंडा पानी होता है नलका, बड़े मशहूर हैं लोग यहाँ पे। यहाँ हम आपको ये भी दिखाएंगे कि लड़के यहाँ के जो आसपास जो गांव के लड़के हैं, जो रास्ते के मुसाफिर हैं, जो सिर्फ यहाँ नहाने के लिए आते हैं, उन दुनिया में उनको और कोई काम नहीं है नहाने के अलावा, वो यहाँ पे जो है वो उल्टी सीधी कलाबाजियाँ लगा रहे होंगे। बड़ी गहरी नहर है, BRB से निकल रही है ये नहर, और आगे बहुत सारे गाँव को सैकड़ों देहात जो है उनको सैराब करती है उनकी फसलों को। इससे बड़ी सब नहरें निकलती हैं, छोटी छोटी नहरें फिर निकलती हैं, नाले निकलते हैं। ये जनाब अब हम नहर के पॉइंट के ऊपर आ गए हैं। मोटरसाइकिल इन्होंने अगर टली दी जाए तो आगे पीछे हो सकता है। हाँ हो गया ले जी। नाजरीन अभी हम दिखा रहे हैं आपको जो इस वक्त जो है ना ये बहुत प्यारा सीन जो नज़र आ रहा है, खुशगवार सीन है। जितनी गर्मी इस वक्त जून के महीने में और आज गर्मी का है तो यहाँ पे खड़े होके हमें ज़रा भी गर्मी महसूस नहीं हो रही। पानी जो है ना वो ठंडा पानी है, दरख्त हैं साथ, दुनिया जो यहाँ पे लोग आ रहे हैं यहाँ पे कुछ नहाने के लिए आ रहे हैं, यहाँ पे कुछ पानी भरने का भी निज़ाम रखा हुआ है इन्होंने, तो वो भी आपको दिखाएँगे। अभी अभी हमारे जो कैमरा मैन है वो उनको नहर का जो सीन है नज़ारा है जो है वो उसको ज़्यादा पसंद फरमा रहे हैं, और एक एक नहर को एक दरिया की शक्ल देना चाह रहे हैं, और चाह रहे हैं कि जब वो देखें तो पता चले कि ये हम समंदर पे आ गए हैं या किसी दरिया पे आ गए हैं। और ये वाकई बहुत बड़ी नहर है, जितना हमारे दरियाओं में पानी होता है तकरीबन जो है ना वो उतना ही गुजर रहा है, यहाँ से भी एक नहर है ये फुल भरी हुई है। और ज़्यादातर अक्सर जो हमने देखा है जब गुज़रते हैं इस रोड से तो ये कभी भी नहीं देखा कि ये नहर सूखी हो, बहुत कम होता है कि ये सूख गई हो। ये देख रहे हैं आप कुछ लोग जो है ना, दो लड़के हैं जो है ना वो एक टायर है जो टायर की ट्यूब है जो है ना उसको इस्तेमाल करते हुए और जो तैराकी कर रहे हैं और एंजॉय कर रहे हैं, फुल से एंजॉय कर रहे हैं। पानी जो है ना उनको बड़ी तेज़ी से आगे लेके जा रहा है, मूव करने की उनकी कैपेसिटी शायद नहीं है, वो आगे पुल क्रॉस करके आगे जाना चाहते हैं और आगे शायद उनको ज़्यादा को मज़ा है इसलिए आगे जा रहे हैं। अभी किसी यहाँ पे इंटरव्यू भी करेंगे किसी फैमिली का या लोगों का जो यहाँ पे आते हैं एंजॉय करने के लिए। बहुत अच्छी जगह है, गर्मी और लॉकडाउन की वजह से लोग घरों में बोर हो रहे हैं, और बोर होने की वजह यही है कि घर में बैठना पड़ता है, ज़िंदगी उदास हो चुकी हुई है, तो छोटी सी खुशी जो है ना वो इंसान को जो है ना वो काफ़ी मज़ा देती है। आज हम इसलिए ही चाह रहे थे कि देखें कि लोग किस तरह इस मौसम को, इस गर्मी के मौसम को और इन हालात को कैसे इंजॉय कर रहे हैं और किस टाइप का इंजॉयमेंट है उनका। जी दे माशाल्लाह, ये देखें जी ये जहाँ पिकनिक पॉइंट होता है वहाँ पे पकोड़े तो लाजमी होते हैं, पकोड़े जो है ना ये हर पिकनिक पॉइंट जो है ना उसका हिस्सा बने हुए हैं, और हम पंजाब में या कहीं ऐसे एरिया में जहाँ भी जाते हैं देखते हैं तो ये पकोड़ों वाला सीन जो है ना ये लाजमी होता है। तो अभी इनसे देखते हैं कि लोग इसको बड़ा इंजॉय भी कर रहे हैं, साथ ये खा रहे हैं पकोड़ों को इंजॉय कर रहे हैं, और पकोड़े खाने को मेरा ख्याल तभी दिल करता है जब थोड़ा सा बंदे का मूड ठीक हो, और जैसे भी हों चाहे जिस मर्ज़ी तेल में बने हों, जैसा मर्ज़ी की हो, अगर बेसन के बने हैं या किसी और चीज़ के बने, जैसे भी हों यहाँ पे लोग खा लेते हैं। अभी इनसे मैं बातचीत करता हूँ कि ये कैसे लोग आ रहे हैं इनके पास। जी जनाब की हाल चाल है, ठीक ठाक हो? ठीक है सर जी। ये पकौड़े कटी जा रहे हो? पकौड़े कटे जा रहे हैं सर। ये एडी गर्मी में भी लोग खाई जाते हैं? हाँ सर जी खाते हैं। तो ये किस तरह तुम पकौड़े बेचते हो? 50 रुपये पाइया सर जी। 50 रुपये से पाइया देंगे हो? किस चीज़ से बने हुए? बेसन दे सर जी। बेसन दे बने हैं? आलू प्याज टमाटर अदरक या सारी चीज़ें सर पाइया, मिर्च मूट मसाला वगैरह। इतने अपना केड़ा रोड दे वेच ना, इतने कोई आसे पासे कार है ना कोई है, तो किस वजह तो इतने डेरा लाया? इतने की लोग वाह आते हैं सर, मुसाफिर है इंजॉय है नहर के नहाने वाले आंदा, कुछ मुसाफिर है उन्होंने वजह तो सर रोजी लगी सा। ये लोग कितों आते हैं सारे जड़े महल काफ़ी इतने मोटरसाइकिलों उत्ते बेंचा पै के दाएँ पाएँ खड़े होकर भी पकौड़े खा रहे हैं और भी चीज़ा खा रहे हैं?
ਅਸਰ ਜੀ ਕੁਛ ਇੱਥੋਂ ਦੇ ਨੇ, ਕੁਛ ਮੁਸਾਫਰ ਨੇ, ਕੋਈ ਲਾਹੌਰ ਦੇ ਨੇ, ਕੋਈ ਕਸੂਰ ਦੇ ਨੇ, ਕੋਈ ਮੁਸਾਫਰ ਨੇ, ਕੋਈ ਇੱਥੋਂ ਦੇ ਨੇ। ਅਤੇ ਤੁਸੀਂ ਕੀ ਜਿਹੜਾ ਲੋਕਡਾਊਨ ਲੱਗਾ ਸੀ ਆਪਣਾ ਜਾਂ ਕਰੋਨਾ ਦੇ ਹਾਲਾਤ ਨੇ, ਅਤੇ ਇਸ ਸੂਰਤ ਦੇ ਵਿੱਚ ਕਿਹਾ ਜਿਹੜੇ ਹਕੂਮਤ ਨੇ ਕਿਹਾ ਕਿ ਪਾਬੰਦੀ ਕਰੋ, ਇਕੱਠੇ ਨਾ ਬੈਠੋ, ਇੰਝ ਨਾ ਹੋਵੇ, ਅਤੇ ਉਹਦੇ ਬਾਰੇ ਵਿੱਚ ਤੁਸੀਂ ਤੁਹਾਡਾ ਕੀ ਖਿਆਲ ਹੈਗਾ? ਸਰ ਸਹੀ ਹੈ ਖਿਆਲ, ਉਹਦੇ ਬਾਰੇ 'ਚ ਵੀ ਅਸੀਂ ਕਦੋਂ ਬੈਨ ਦਿੰਦੇ ਹਾਂ, ਦੂਰ ਦੂਰ ਰੱਖਦੇ ਹਾਂ ਬੰਦਿਆਂ ਨੂੰ, ਅਗਰ ਜੇ ਕੋਈ ਆਏ ਦੂਰ ਦੂਰ ਬਾਈਦਾ ਉਹਨਾਂ ਨੂੰ, ਕੋਲ ਨਜ਼ਦੀਕ ਨਹੀਂ ਬਾਈਦਾ ਜਾਵੇ। ਅਤੇ ਆਪ ਸਾਰੇ ਤੁਸੀਂ ਪਿੱਛੇ ਜਿਹੜੇ ਖੜ੍ਹੇ ਹੋਏ ਹੋ, ਨਾਲ ਨਾਲ ਖਲੋਤੇ ਹੋਏ ਹੋ, ਉਹ ਸਰ ਜੀ ਹੁਣ ਤੁਹਾਨੂੰ ਵੇਖ ਕੇ ਖੜ੍ਹੇ ਹੋ ਗਏ ਨੇ, ਨਹੀਂ ਤਾਂ ਦੋ ਚਾਰ ਹੈਗੇ ਨੇ, ਇੱਕ ਦੋ ਬਸ ਬੈਠੇ ਰਹਿੰਦੇ ਨੇ, ਸਾਨੂੰ ਵੇਖ ਕੇ ਖੜ੍ਹੇ ਹੋ ਗਏ ਨੇ। ਚਲੋ ਬਸ ਅਹਤਿਆਤ ਕਰੋ, ਕਿਉਂਕਿ ਅਹਤਿਆਤ ਨਹੀਂ ਕਰਾਂਗੇ ਤਾਂ ਇਹ ਮਸਲਾ ਖਰਾਬ ਹੋਏਗਾ ਜ਼ਿਆਦਾ। ਚਾਚਾ ਕੀ ਹਾਲ ਹੈ, ਕੀ ਨਾਂ ਤੁਹਾਡਾ? ਮੁਖਤਿਆਰ ਅਲੀ। ਮੁਖਤਿਆਰ ਅਲੀ। ਅਤੇ ਤੁਸੀਂ ਕਿੱਥੇ ਰਹਿੰਦੇ ਹੋ? ਦਲਿਆਣੀ ਮੂਸਾਬਾਦ। ਅਤੇ ਅੱਜ ਖੈਰ ਨਾਲ ਤੁਸੀਂ ਇੱਥੇ ਮਹਿਲ ਆਏ ਹੋ, ਮਜ਼ਾ ਲੈਣ ਆਏ ਹੋ ਕਿ ਵੈਸੇ ਹੀ ਆਏ ਹੋ? ਹਵਾ ਲੈਣ ਆਏ ਹਾਂ ਠੰਡੀ। ਇੱਥੇ ਮਹਿਲ ਵਾਹਵਾ ਲੋਕ ਦੁਨੀਆ ਆਉਂਦੀ, ਤਾਂ ਤੁਸੀਂ ਇੱਥੇ ਆਏ ਹੋ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਨੂੰ? ਰੋਜ਼ ਹੀ ਆਈਦਾ, ਘੰਟਾ ਦੋ ਘੰਟੇ। ਤੁਹਾਡੀ ਉਮਰ ਕਿੰਨੀ ਹੈ? 81 81 ਸਾਲ। 80 ਤੇ 81 ਸਾਲ, ਠੀਕ ਹੋ, ਫਿੱਟ ਹੋ ਹਾਲੇ ਤੱਕ? ਕੋਈ ਗੱਲਬਾਤ ਹੀ ਸੁਣਾਓ ਕੋਈ ਇਸ ਏਰੀਏ ਦੇ ਇਲਾਕੇ ਦੇ ਹਵਾਲੇ ਨਾਲ, ਲੁਲਿਆਣੀ ਦੀ ਜਾਂ ਲੁਲਿਆਣੀ ਨਹਿਰ ਦੀ। ਨਿੱਕੇ ਆਉਂਦੇ ਆਉਂਦੇ ਹੁੰਦੇ ਹੋ? ਇੱਥੇ ਹੀ ਨਹਾਉਂਦੇ ਰਹੇ। ਅੱਛਾ, ਹਾਂਜੀ। ਅਤੇ ਹੁਣ ਬੱਚਿਆਂ ਨੂੰ ਵੇਖਦੇ ਹੋ ਇੱਥੇ ਕਿ ਕਿਵੇਂ ਨਹਾਉਂਦੇ ਨੇ? ਹਾਂਜੀ। ਦਿਲ ਕਰਦਾ ਤੁਹਾਡਾ ਵੀ ਕਿ ਮੰਮੀ ਤੇਰਾ ਕੋਈ ਲੰਗੋਟਾ ਬੰਨ ਕੇ ਮਾਰਦਿਆਂ ਛਾਲ ਵਿੱਚ? ਨਹੀਂ ਜੀ, ਨਹੀਂ ਦਿਲ ਕਰਦਾ। ਉਹ ਕੀ ਵਜ੍ਹਾ? ਦਿਲ ਕਰਦਾ ਤੁਹਾਡਾ ਵੀ ਮੰਮੀ ਮੁੰਡਿਆ ਤਰ੍ਹਾਂ ਤਰ੍ਹਾਂ ਫਿਰ ਇੱਕ ਦਫਾ ਜਵਾਨ ਹੋ ਕੇ ਛਾਲਾ ਮਾਰਾਂ ਕੋਈ? ਜਵਾਨੀ ਮਸਤਾਨੀ ਹੁੰਦੀ ਹੈ ਮਹਾਰਾਜ, ਖੇਲ ਤਲਵਾਰ ਕੀ ਹੈ, ਜੰਗ ਖੇਲਣੀ ਹੁੰਦੀ ਜਨਾਨੀਆਂ ਦੀ। ਇਹ ਪੈਂਠ ਦਾ ਹੈ ਤਰਾਨਾ, ਜ਼ਰੂਰ ਧਿਆਨ ਦਾ ਵੀ ਨਿਆ ਹੀ, ਸਿੰਧੀ ਬਲੋਚੀ ਪਠਾਨ ਪੱਠੇ ਹੀ, ਪੁੱਤਰ ਪੰਜਾਬ ਦੇ ਪਾਣੀਆਂ ਦੇ, ਹੁਣ ਛੇੜ ਕੇ ਫੇਰ ਕਿਉਂ ਨੱਸਦੇ ਹੋ, ਸੱਟ ਸਭ ਤੋਂ ਅਸੀਂ ਪਾਕਿਸਤਾਨ ਦੀ ਹੈ। ਇਹ 65 ਦੀ ਜੰਗ ਵੇਖੀ ਤੁਸੀਂ? ਹਾਂਜੀ। ਆਪਣੇ ਜਰਨਲ ਦੇ ਰੋਗ ਲਈ ਫੌਜ ਤੋਂ ਬੜੀ ਦੂਰ ਚਲੀ ਜਾਣੀ ਸੀ। ਹਾਂਜੀ, ਹਾਂਜੀ, ਨਹੀਂ ਤੇ ਮਾਰੇ ਸੀ ਉਹਨਾਂ ਦੇ, ਲੰਘੇ ਕਿਸੇ ਨੇ ਇੰਡੀਆ ਦੇ ਸ਼ਿਕਾਰ ਖੇਡਦੇ ਰਹੇ ਜ਼ੀਰੋ ਲੈਨ ਤੇ, ਰਾਤ ਨੂੰ ਬੇਲੀ ਸੀ ਕਮਾਂਡਰ ਜਿੱਥੇ ਸਾਇਆ ਮਾਰੀ ਦਾ ਸੀ, ਸ਼ੌਕ ਸੀ ਬਸ। ਸਮਗਲਰ ਜਾਂਦੇ ਆ ਦੇ ਵੇ, ਗੰਦਾ ਕੰਮ ਨਹੀਂ ਕੀਤਾ। ਬੇਲੀ ਬੜਾ ਸੀ ਸਰਗੋਤੇ ਦਾ ਕਮਾਂਡਰ। ਅੱਛਾ, ਬੜੇ ਐਸ਼ ਕਰਾਏ ਨੇ ਉਹਨੇ, ਆ ਮੇਰੇ ਆ ਢੋਲ ਛਿਪਾਈ ਆ, ਤੈਨੂੰ ਰੱਬ ਦੀਆਂ ਰੱਖਾਂ, ਜਿਨ੍ਹਾਂ ਰਾਹਾਂ ਨੂੰ ਜਾਵੇਂ, ਜਿਨ੍ਹਾਂ ਰਾਹਾਂ ਤੋਂ ਆਵੇਂ, ਉਹਨਾਂ ਰਾਹਾਂ ਦੀ ਮਿੱਟੀ ਚੁੰਮਣ ਮੇਰੀਆਂ ਅੱਖਾਂ, ਮੇਰੇ ਆ ਢੋਲ ਛਿਪਾਈ ਆ, ਤੈਨੂੰ ਰੱਬ ਦੀਆਂ ਰੱਖਾਂ। ਕੀ ਬਾਤ ਹੈ, ਇਹ ਗੱਲਾਂ ਨਾ ਇਹ ਬੋਲਨੇ ਬੋਲੀਆਂ ਸੁਣਨ ਵਾਲੀਆਂ ਨੇ ਆ, ਬੜੇ ਪਹਿਲੇ ਤਾਂ ਨਹਿਰ ਮਾੜੀ ਹੁੰਦੀ ਸੀ, ਤੇ ਲੋਕ ਆਮ ਮੁੰਡੇ ਮੁੰਡੇ ਨਹਾਉਂਦੇ ਹੁੰਦੇ ਸੀ ਆ ਕੇ, ਤੇ ਹੁਣ ਤਾਂ ਬੜੀ ਰੌਣਕ ਲੱਗੀ ਹੁੰਦੀ, ਇੱਥੇ ਪਾਰਕ ਬਣ ਗਿਆ। ਹਾਂਜੀ, ਇਸੇ ਤਰ੍ਹਾਂ ਹੀ ਸੀ ਨਹਿਰ ਗਏ ਸ਼ੁਰੂ ਤੋਂ ਹੀ, ਪਰ ਲੋਕ ਨੀ ਇੰਨੇ ਆਉਂਦੇ ਹੁੰਦੇ ਸੀ। ਬਸ ਜੀ, ਉਦੋਂ ਦੁਨੀਆਂ ਕਿੱਥੇ ਹੈਗੀ ਸੀ, ਮੈਂ ਇੱਕ ਇਕੱਲਾ ਬੰਦਾ, ਮੇਰੇ ਬਾਅਦ ਸਰੇਖ ਜੀ ਨੇ, ਦੋ ਤਰ ਪੋਤਰ ਧੀਆਂ ਜਵਾਈ, ਮਾਸ਼ਾਅੱਲਾ ਹੈ ਜੀ, 10 ਬੱਚੇ ਨੇ ਮੇਰੇ, ਕੀ ਬਾਤ ਹੈ ਜੀ, ਦੁਨੀਆਂ ਇਸੇ ਤਰ੍ਹਾਂ ਹੀ ਵਧੀ ਹੈ ਨਾ,
ਉਦੋਂ ਦੁਨੀਆ ਕਿੱਥੇ ਹੈਗੀ ਸੀ ਲਾਹੌਰੋਂ ਆਉਣੇ ਉਹਨੇ ਤਿੰਨ ਚਾਰ ਸਟਾਫ ਕਰਕੇ ਲੈ ਲਿਆਣੀ ਦਾਦਾ ਦੇ ਲਹਿੰਦੇ ਪਾਸੇ ਬਲਾਲਗੰਜ ਇਹ ਕਾਨਾ ਬੱਕਰੀ ਛਤਰੇ ਦੀ ਚੜਾਈ ਹੁੰਦੀ ਸੀ ਇਹ ਕਾਨਾ ਏਡਾ ਬੱਕਰੀਆਂ ਦਾ ਦੁੱਧ ਪੀਣਾ ਦਰਿਆ ਦੇ ਚਾਰਨੀਆਂ ਰੁਪਈਏ ਵੀਹ ਪੰਜੀ ਪਾਉਂਦੇ ਹੁੰਦੇ ਸੀ ਚਾਰ ਪੰਜ ਜਿਹੜੇ ਬਜ਼ੁਰਗੋ ਮੈਨੂੰ ਇੱਕ ਗੱਲ ਦੱਸੋ ਜੀ ਕਿ ਇਹ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਜੀ ਬਿਮਾਰੀ ਜਿਹੜੀ ਆਈ ਉਹਦਾ ਪਤਾ ਕਿਹੜੀ ਕੀ ਨਾਂ ਬਿਮਾਰੀ ਦਾ ਕਰੋਨਾ ਤੇ ਉਹਦੇ ਬਾਰੇ ਤੁਸੀਂ ਇਸ ਇਲਾਕੇ ਦੇ ਵਿੱਚ ਕੀ ਹਾਲਾਤ ਨੇ ਲੋਕ ਉਹਦਾ ਇਤਿਹਾਸ ਕਰਦੇ ਨੇ ਕਿ ਨਹੀਂ ਕਰਦੇ ਇਹਦੇ ਤਾਂ ਅੱਲਾ ਦੀ ਰਹਿਮਤ ਹੈ ਵੇਖੋ ਮੇਰੇ ਮਾਲਕ ਨੇ ਤੁਹਾਡੀ 60 ਸਾਲ 70 ਸਾਲ 50 ਸਾਲ ਲਿਖੀ ਹੈ ਉਹ ਹੀ ਹੋਣਾ ਕਰੋਨੇ ਨੇ ਕੀ ਕਰਨਾ ਬਿਲਕੁਲ ਇਹ ਐਵੇਂ ਗੱਲਾਂ ਹੀ ਬਣੀਆਂ ਨੇ ਪਰ ਬੰਦੇ ਲਾਹੌਰ ਦੇ ਤਾਂ ਬੜੇ ਮਰਨ ਡਿਆ ਨੇ ਕਰਾਚੀ ਦੇ ਵਿੱਚ ਪੂਰੇ ਪਾਕਿਸਤਾਨ ਦੇ ਵਿੱਚ ਹੁਣ ਐਸਾ ਲੱਖ ਦੇ ਉੱਤੇ ਵੱਧ ਗਿਆ ਬੰਦਾ ਗੱਲ ਇਹ ਅਗਰ ਹੈਗਾ ਤੇ ਫੇਰ ਹੀ ਮਰਨ ਡਿਆ ਨੇ ਨਾ ਉਹਨਾਂ ਦੀ ਲਿਖੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੀ ਜਾਣਾ ਇੱਕ ਮਿੰਟ ਦੀ ਅੱਗਾ ਪਿੱਛਾ ਹੋ ਸਕਦਾ ਇੱਕ ਪਹਿਲੇ ਵਬਾਵਾਂ ਆਉਂਦੀਆਂ ਹੁੰਦੀਆਂ ਸੀ ਐਵੇਂ ਦੀਆਂ ਨਾ ਅਸੀਂ ਤਾਂ ਸੁਣਿਆ ਕਿ ਪੈਗੰਬਰਾਂ ਵੇਲਿਆਂ ਦੇ ਉਦੋਂ ਵੀ ਵਬਾਵਾਂ ਆਉਂਦੀਆਂ ਐਵੇਂ ਜੀ ਅਸੀਂ ਆਪਦੀ ਜ਼ਿੰਦਗੀ 'ਚ ਨਹੀਂ ਸੁਣਿਆ ਹੈ ਅੱਛਾ ਬਹਰਹਾਲ ਜਿਹੜਾ ਨਾ ਤੁਸੀਂ ਬਜ਼ੁਰਗ ਹੋ ਵੱਡੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਤਾਂ ਸਮਝਾਈ ਰੱਖਣਾ ਨਾ ਠੀਕ ਹੈ ਤੁਸੀਂ ਸਮਝਦਾਰ ਬਾਕੀ ਇਹਨਾਂ ਨੂੰ ਸਮਝਾਈ ਰੱਖੋ ਕਿ ਵੀ ਇਹ ਫਿਰ ਵੀ ਇਹਤਿਆਤ ਬੜੀ ਜ਼ਰੂਰੀ ਹੈ ਹਾਂਜੀ ਹਾਂਜੀ ਅੱਲਾ ਦੇ ਬੰਦਿਆਂ ਨੇ ਫਰਮਾਇਆ ਅਸੀਂ ਨਾ ਇਹ ਦੇਹਿਆਈ ਦਾ ਦੌਰ ਹੋਵੇਗਾ ਹੁਕਮਰਾਨ ਜ਼ਾਲਮ ਹੋਣਗੇ ਸਾਰਾ ਕੁਛ ਹੁੰਦਾ ਨਹੀਂ ਪਿਆ ਜੋ ਅੱਲਾ ਦੇ ਬੰਦਿਆਂ ਨੇ ਫਰਮਾਤਾ ਹੋ ਰਿਹਾ ਇਹ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਬੇਹਜਾਈ ਜਿਹੜੀ ਇਹ ਆਮ ਹੋ ਗਈ ਉਹਦੀ ਵਜ੍ਹਾ ਤੋਂ ਸਾਰਾ ਮਸਲਾ ਬਣਿਆ ਇਟਲੀ ਸਾਡਾ ਮਸਾਇਆ ਸੀ ਮੁੰਡਾ ਇਰਫਾਨ ਗਿਆ ਉਹ ਆਉਂਦਾ ਸੀ ਚਾਚਾ ਤਲਾਅ ਦੇ ਵਿੱਚ ਬੁੜੀਆਂ ਬੰਦੇ ਨੰਗੇ ਨਹਾਉਂਦੇ ਕਿੰਨਾ ਕੁ ਚਿਰ ਮਾਲਕ ਬਰਦਾਸ਼ਤ ਕਰਦਾ ਸੀ ਜਵਾਲ ਫਿਰ ਆਉਣਾ ਹਾਂਜੀ ਇਹ ਗੱਲ ਬਣਦੀ ਹੈ ਤੁਸੀਂ ਦੁਆ ਕਰੋ ਅੱਲਾਹ ਤਾਲਾ ਹਦਾਇਤ ਦੇ ਸਾਡੀ ਕੌਮ ਨੂੰ ਧੀਆਂ ਭੈਣਾਂ ਨੂੰ ਸਾਡੇ ਮਰਦਾਂ ਨੂੰ ਸਾਰਿਆਂ ਨੂੰ ਕਿ ਇਹ ਚੀਜ਼ ਤੋਂ ਬਚਨ ਬੇਹਜਾਈ ਤੋਂ ਬਚਨ ਔਰ ਬੁਰੇ ਕੰਮਾਂ ਤੋਂ ਬਚਨ ਰੱਬ ਦੀ ਜਿਹੜੀ ਨਾ ਉਹ ਤੋਬਾ ਕਰਨ ਔਰ ਹਾਂਜੀ ਲਓ ਜੀ ਬੜੀ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਕੋਈ ਆਖਰੀ ਗੱਲ ਦੱਸੋ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਸਾਨੂੰ ਨੌਜਵਾਨ ਨੌਜਵਾਨ ਬੰਦਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਸ ਚੰਗਾ ਕਰੋ ਚੰਗਾ ਭਰੋਗੇ ਮਾੜਾ ਕਰੋਗੇ ਮਾੜਾ ਭਰੋਗੇ ਨਹੀਂ ਨਾਜ਼ਰੀਨ ਚੰਗਾ ਕਰੋਗੇ ਤੇ ਚੰਗਾ ਪਾਓਗੇ ਮਾੜਾ ਕਰੋਗੇ ਤੇ ਮਾੜਾ ਹੀ ਪਾਓਗੇ ਬਜ਼ੁਰਗਾਂ ਦਾ ਜਿਹੜਾ ਮੈਸੇਜ ਹੈ ਨੌਜਵਾਨਾਂ ਵਾਸਤੇ ਕਿਸੇ ਦਾ ਬੁਰਾ ਕਰੋਗੇ ਤੁਹਾਡਾ ਭਲਾ ਕਿੱਥੋਂ ਹੋਣਾ ਹੈ ਚਰਸਾਂ ਲੰਘਾ ਦੇ ਰਿਪੋਰਟਰ ਲੰਘਾ ਹੈ ਕੁਛ ਵੀ ਨਹੀਂ ਰਿਹਾ ਨਿਸ਼ਾਨ ਹੀ ਮਿਟ ਗਿਆ ਲਓ ਜੀ ਅਸੀਂ ਬਜ਼ੁਰਗਾਂ ਕੋਲ ਇਜਾਜ਼ਤ ਲੈਂਦੇ ਹਾਂ ਅਤੇ ਬੜੀਆਂ ਅੱਛੀਆਂ ਗੱਲਾਂ ਕੀਤੀਆਂ ਇਹਨਾਂ ਨਾਲ ਅਤੇ ਅੱਗੇ ਮੂਵ ਕਰਨੇ ਹਾਂ ਤੋ ਨਾਜ਼ਰੀਨ ਇਸ ਵਕਤ ਜੋ ਹੈ ਨਾ ਹਮ ਦੇਖ ਰਹੇ ਹਾਂ ਕਿ ਇਹ ਮੁਸਤਫਾਬਾਦ ਲੁਧਿਆਣੀ ਜੋ ਨਹਿਰ ਹੈ ਇਸਕੇ ਉੱਪਰ ਜੋ ਹੈ ਨਾ ਨਲਕੇ ਜੋ ਹੈ ਨਾ ਮਸਲਸਲ ਚੱਲ ਰਹੇ ਹੈ ਔਰ ਜੋ ਲੋਕ ਨਾ ਮੂੰਹ ਧੋ ਰਹੇ ਆਪਣੇ ਬਾਲੋਂ ਕੋ ਗੀਲਾ ਕਰ ਰਹੇ ਹੈ ਜਿਨਕਾ ਨਹਾਣੇ ਕੋ ਦਿਲ ਨਹੀਂ ਚਾਹ ਰਹਾ ਜਾਂ ਨਹਾਣੇ ਸੇ ਡਰਤੇ ਹੈ ਜੋ ਛਲਾਂਗ ਲਗਾਉਣੀ ਨਹੀਂ ਆਤੀ ਤੈਰਾਕੀ ਨਹੀਂ ਆਤੀ ਉਹ ਯਹੀਂ ਪੇ ਥੋੜ੍ਹਾ ਸਾ ਆਪਣੇ ਆਪ ਕੋ ਗੀਲਾ ਕਰਕੇ ਔਰ ਥੋੜ੍ਹਾ ਸਾ ਬਾਲੋਂ ਕੋ ਗੀਲਾ ਕਰਕੇ ਔਰ ਬਤਾਤੇ ਹੈ ਕਿ ਹਮ ਨਹਾ ਕੇ ਆਏ ਹੈ ਲੁਧਿਆਣੀ ਨਹਿਰ ਸੇ ਤੋ ਇਹ ਔਰ ਸਭ ਸੇ ਅਹਿਮ ਬਾਤ ਹੈ ਕਿ ਇਹ ਪਾਣੀ ਬਹੁਤ ਹੀ ਸ਼ਫਾਫ ਔਰ ਸਾਫ਼ ਹੈ ਫਿਲਟਰ ਸੇ ਵੀ ਜ਼ਿਆਦਾ ਅੱਛਾ ਹੈ ਬਹੁਤ ਬਹੁਤ ਬੜੀਆਂ ਕੰਪਨੀਆਂ ਕੰਮ ਕਰ ਰਹੀਆਂ ਕਿ ਉਹ ਜੋ ਪਾਣੀ ਹੈ ਨਾ ਉਸ ਸੇ ਜ਼ਿਆਦਾ ਬਿਹਤਰ ਹੈ ਔਰ ਜੇ ਕਰੀਬ ਕਰੀਬ ਜਿਤਨੇ ਦਹਾਤ ਹੈ ਯਹਾਂ ਸੇ ਜੋ ਪਾਣੀ ਭਰ ਕੇ ਲੈ ਕੇ ਜਾਤੇ ਹੈ ਨਹੀਂ ਜੀ ਅਭੀ ਦਿਖਾ ਰਹੇ ਹਾਂ ਹਮ ਆਪਕੋ ਜੇ ਨਹਿਰ ਕੀ ਦੂਸਰੀ ਸਾਈਡ ਪੇ ਆਏ ਹੈ ਤੋ ਯਹਾਂ ਪੇ ਜ਼ਿਆਦਾ ਰਸ਼ ਹੈ ਇਸ ਤਰਫ ਜ਼ਿਆਦਾ ਮਤਲਬ ਕਿ ਗ੍ਰੀਨਰੀ ਵੀ ਬਹੁਤ ਜ਼ਿਆਦਾ ਹੈ ਔਰ ਨਹਿਰ ਕੇ ਉੱਪਰ ਜੋ ਹੈ ਨਾ ਇਹ ਲੜਕੇ ਬੇਚੈਨ ਖੜੇ ਹੋਏ ਹੈ ਕਿ ਪੁਲ ਕੇ ਉੱਪਰ ਸੇ ਛਲਾਂਗ ਲਗਾਏ ਔਰ ਹਮੇ ਬਾਰ ਬਾਰ ਕਹਿ ਰਹੇ ਹੈ ਕਿ ਹਮੇ ਬਤਾਏ ਹਮ ਹਮਨੇ ਡਾਈ ਲਗਾਨੀ ਹੈ ਔਰ ਧਿਆਨ ਸੇ ਭਾਈ ਗਿਰਨਾ ਨਹੀਂ ਆਪਨੇ ਹਾਂ ਇਹ ਕਰੋਨਾ ਵੋ ਕਿਆ ਨਾਜ਼ਰੀਨ ਦੇਖੇ ਇਹ ਕਿਤਨਾ ਹਜੂਮ ਲਗਾ ਹੋਇਆ ਹੈ ਇਹ ਹਮਾਰੇ ਵਜ਼ੀਰ ਆਜ਼ਮ ਸਾਹਿਬ ਕੱਲ੍ਹ ਫਰਮਾ ਰਹੇ ਥੇ ਕਿ ਮੈਂ ਐਸ ਓ ਪੀਸ ਕਾ ਖੁਦ ਖਿਆਲ ਰੱਖੂੰਗਾ ਪਰ ਇਨ ਲੋਕੋਂ ਕੋ ਬਿਲਕੁਲ ਹੀ ਖਿਆਲ ਨਹੀਂ ਹੈ ਔਰ ਜੇ ਦੇਖੇ ਇਹ ਤੋ ਬਿਲਕੁਲ ਭੂਲੇ ਹੋਏ ਹੈ ਕਿ ਕੋਈ ਵਬਾ ਵੀ ਆਈ ਹੋਈ ਹੈ ਪਾਕਿਸਤਾਨ ਕੇ ਅੰਦਰ ਔਰ ਬਿਲਕੁਲ ਆਜ਼ਾਦ ਔਰ ਇੱਕ ਦੂਸਰੇ ਸੇ ਹਾਥੋਂ ਮੇਂ ਹਾਥ ਹੈ ਔਰ ਇੱਕ ਦੂਸਰੇ ਕੇ ਸਾਥ ਖੜੇ ਹੋਏ ਹੈ ਬਾਤੇਂ ਕਰ ਰਹੇ ਹੈ ਮਜ਼ੇ ਲੈ ਰਹੇ ਹੈ ਇੰਜੋਏ ਕਰ ਰਹੇ ਹੈ ਔਰ ਸ਼ਾਇਦ ਇਨਕੇ ਘਰ ਵਾਲੋਂ ਕੋ ਵੀ ਪਤਾ ਹੋ ਕਿ ਇਹ ਕੰਮ ਕਰ ਰਹੇ ਹੈ ਲੈ ਜੀ ਇੱਕ ਦੋ ਤਿੰਨ ਫਿਰ ਇੱਕ ਤੂੰ ਬੋਲਣਾ 1 2 3
ਅਸਲਾਮ ਅਲੈਕਮ ਚਾਚਾ ਜੀ ਕੀ ਹਾਲ ਹੈ ਵਾਲੇਕਮ ਸਲਾਮ ਜੀ ਇਹ ਕੀ ਵੇਚ ਜਾਂਦੇ ਹੋ ਇਹ ਜੀ ਗੋਸ਼ਤ ਭਾਜੀ ਗੋਸ਼ਤ ਹਾਂਜੀ ਇਹ ਨਿੱਕਾ ਕਿ ਵੱਡਾ ਹੈ ਕੱਟਾ ਬੱਚਾ ਚੱਟਣਾ ਬੱਕਰਾ ਜੋ ਮਰਜ਼ੀ ਬਣਾ ਸਕਦੇ ਇੱਥੇ ਇੱਥੇ ਕੀਤਾ ਹਾਂਜੀ ਤੇ ਵੈਸੇ ਇਹਨੂੰ ਕਹਿੰਦੇ ਕੀ ਨੇ ਇਹਦਾ ਨਾਂ ਫੁੱਟ ਫੁੱਟ ਉਹ ਆਵੇਂ ਚੱਲ ਤੂੰ ਫੁੱਟ ਇਹ ਉਹ ਫੁੱਟ ਹੈ ਜਿਹੜੇ ਆਵੇਂ ਚੱਲ ਇਹ ਤਾਂ ਹੀ ਫੁੱਟ ਦੀ ਇੱਕ ਮਿੰਟ ਹੋਰ ਖਾ ਕੇ ਦੱਸੋ ਇਹ ਦੱਸੋ ਵਾਹ ਜੀ ਵਾਹ ਮਾਸ਼ਾਅੱਲਾ ਚੱਟਣਾ ਬੱਕਰਾ ਬਣਦਾ ਪੂਰਾ ਇਹ ਲੋਕ ਬੜੇ ਸ਼ੌਕ ਨਾਲ ਖਾਂਦੇ ਨੇ ਹਾਂਜੀ ਇਹ ਕਿਸ ਤਰ੍ਹਾਂ ਕਿਲੋ ਦਿੰਦੇ ਹੋ 40 ਰੁਪਏ ਕਿਲੋ 40 ਰੁਪਏ ਕਿਲੋ ਐ ਮਸਾਲਾ ਮਸੂਲਾ ਲਾ ਕੇ ਕੱਟ ਕੇ ਹਾਂਜੀ ਵਾਹ ਜੀ ਵਾਹ ਤੇ ਇਹ ਇੱਥੇ ਲੋਕ ਵਾਹ ਰਸ਼ ਲੱਗਾ ਤੇ ਸਾਰੇ ਸ਼ੌਕ ਨਾਲ ਖਾਂਦੇ ਨੇ ਹਾਂਜੀ ਸਬੂਤੀਆਂ 20 ਰੁਪਏ ਕਿਲੋ ਸਬੂਤੀਆਂ 20 ਤੇ ਕੱਟ ਕੇ 40 ਰੁਪਏ ਕਿਲੋ ਹਾਂਜੀ ਜ਼ਬਰਦਸਤ ਕਿਉਂਕਿ ਮਸਾਲੇ ਦੇ ਪੈਸੇ ਲੱਗਦੇ ਜ਼ਬਰਦਸਤ ਨਾਜ਼ਰੀਨ ਮਾਸ਼ਾਅੱਲਾ ਜੀ ਦੇਖੇ ਰੌਣਕੇ ਹੀ ਰੌਣਕੇ ਲੱਗੀ ਹੋਈਆਂ ਲੋਕ ਇੰਜੋਏ ਕਰ ਰਹੇ ਹਨ ਲੱਗਦਾ ਹੀ ਨਹੀਂ ਹੈ ਕਿ ਹਮ ਤੋ ਲਾਹੌਰ ਸੇ ਜਬ ਆਏ ਹਨ ਤੋ ਐਸੇ ਉਦਾਸੀ ਥੀ ਇਤਨਾ ਜੋ ਟੈਨਸ਼ਨ ਕੀ ਹਾਲਤ ਥੀ ਔਰ ਲੱਗਤਾ ਥਾ ਕਿ ਪਤਾ ਨਹੀਂ ਦੁਨੀਆ ਖਤਮ ਹੋ ਚੁੱਕੀ ਹੋਈ ਹੈ ਪਰ ਯਹਾਂ ਆਏ ਹਾਂ ਤੋ ਦੇਖਾ ਹੈ ਕਿ ਇਹ ਲੋਕ ਬੱਚੇ ਬੂੜੇ ਛੋਟੇ ਨੌਜਵਾਨ ਸਾਰੇ ਇੰਜੋਏ ਕਰ ਰਹੇ ਹਨ ਔਰ ਸਟਾਲ ਲੱਗੇ ਹੋਏ ਖਾਣੇ ਕੇ ਪਕੌੜੋਂ ਕੇ ਸਟਾਲ ਲੱਗੇ ਹੋਏ ਟਿੱਕੀਆਂ ਕੀ ਹੈ ਨਾਨ ਟਿੱਕੀ ਹੈ ਖਰਬੂਜ਼ੇ ਹੈ ਔਰ ਤਰਬੂਜ਼ ਹੈ ਔਰ ਇਸ ਵਕਤ ਜੋ ਹੈ ਨਾ ਇੱਕ ਕਬੀਲੇ ਮੇਂ ਆਪਕੋ ਲੈ ਕੇ ਆਏ ਔਰ ਇਹ ਕਬੀਲਾ ਜੋ ਹੈ ਇਹ ਜੈਸੇ ਅਤਬੁਲ ਕਾ ਹੀ ਕਬੀਲਾ ਥਾ ये चमगादड़ का जो है ना ये ललियानी कबीला है तो यहाँ पे ये चमगादड़ जो है बहुत ज़्यादा पाई जाती हैं और आराम करती हैं जैसे जैसे शाम होगी यहाँ पे इनका पड़ाव आना शुरू हो जाएगा और ये अपने टांगों के बल कैसे ये बताएगा कोई इनके बारे में उल्टी लटकी होती हैं ये दरख्तों के ऊपर और इनकी यही आराम होती है और चमगादड़ें जो हैं ये हर दरख्त पर मुझे नज़र आ रही हैं जी ज़बरदस्ती स्टाल को देखते ही जो है ना सब्ज़ मिर्चें और आलू की टिक्कियाँ और पकोड़े और माशाल्लाह बड़ा प्यारा स्टॉल लगा स्टॉल जो है ना मैं इसकी खूबसूरती देख के हमें खींच के ले आए इधर और लोग तो वाकई यहाँ से खाते होंगे यकीनन तो अस्सलाम वालेकुम जनाब वालेकुम सलाम की नाम जनाब दा मोहम्मद इमरान इमरान साहब स्टॉल बड़ा खूबसूरत करके बनाया है अपना बिल्कुल अंदरों भी चीज़ा साफ ने के बिल्कुल साफ ताज़ा माल है माल है आके बीमार तो नहीं होएगा नहीं इंशाल्लाह नहीं होएगा उम्मीद है हर बंदा क्योंकि आज कोरोना की वजह तो दूसरा के टाइफाइड और जो है ना बीमारियां पेट दी बड़िया पैदा हो रही ने क्या ये चीज़ा खाने की वजह तो नहीं होंगे सारे ताज़ा माल बनता है इतना कुछ नहीं होएगा तेल इस्तेमाल करते हो रोजाना बदलते हो हाँ जी रोजाना ताज़ा माल बनाई जबरदस्त हो गया तो काफ़ी बिक्री शिक्री ताकि सेहत शेर वाह अच्छी होंगी है शुक्र अल्लाह पाक रोजी दे देता बहुत शुक्रिया जी ले जी ये मेरी तरह के जो बंदे हैं जो पानी से बड़ा डरते हैं और वो चाहते हैं कि बड़ी नहर में ना जाएं आराम से टांगे इसमें भिगो के आराम से घुटनों जितना पानी है तकरीबन 2-3 फुट का पानी है और इस नहर के अंदर जो छोटा नहर के अंदर से निकलती है छोटे छोटे इलाकों को सैराब करने के लिए तो इस नाले के ऊपर जो है ना वो लोग इंजॉय कर रहे हैं नहा रहे हैं और मज़े ले रहे हैं और जो डरते हैं तैराकी से बड़ी नहर में नौजवान नहा भी रहे हैं उधर पर इधर भी लोग अपना काम कर रहे हैं इंजॉय करना ही काम है असल में छोटी नहर हो या बड़ी हो जी ये हमारे शफीक साहब हैं और हमारे शान हमारे दोस्त हैं तो हमारे जो साथ आए हुए हैं वो जो है ना हमें काम पे लगा के खुद इंजॉय कर रहे हैं और मज़े ले रहे हैं और चाह रहे हैं कि हम भी जो है ना छलांग लगा दें पर हम उन्हें नहीं लगाने देंगे माशाल्लाह इतना बड़ा दरख्त शायद ही हमने मतलब बहुत कम देखा होगा कि इतना पुराना और ये किसी से पूछेंगे कोशिश करेंगे कि ये कितना पुराना दरख्त है और इसके ऊपर भी चमगादड़ों का पूरा एक कबीला बैठा हुआ है और जितने भी यहाँ दरख्त हैं यहाँ पे चमगादड़ जो है ना वो उन्होंने अपना एक ये क्या कौन सा दरख्त है बोर्ड का दरख्त जी कहते हैं इसे बोर्ड का और माशाल्लाह से ये हमारे कैमरा मैन आपको दिखा रहे हैं कि ये ऊपर थोड़ा सा गौर करना पड़ेगा असल में आज गाड़ी में हमारा लेंस दूसरा पड़ा हुआ है जो जूम कर सकता है हमने एक फिक्स लेंस रखा हुआ है और कोशिश कर रहे हैं कि जितना बेहतर बेहतर हो सके चलें जी मूव करते हैं माँ तो दोस्तों एक टीम बैठी हुई थी ताश खेल रही थी और कौन सी गेम खेल रही थी जनाब ये रंग है जी इसको रंग की ये बाजी है कोट करने वाला जो रंग होता है ये जी रंग गेम का नाम है और इसमें कोड करना इन्होंने जो दूसरी दो पेयर बने हुए हैं
एक पैर में जो है ना हमारा जो है शफीक साहब हैं, वो कहते हैं कि जी चैलेंज किया है उन्होंने कि भी आप शहरी हैं, आपको भी खेलनी आती है कि नहीं, तो वो जी इस वक्त बैठे हुए हैं और ताश पे बाजी लगाना शुरू करने लगे हैं। तो ज़बरदस्त हो गया शफीक साहब, आपने जो है ना वो हारना नहीं है, देखना आपके साथ बड़े सीनियर खिलाड़ी हैं आपके पास, उनकी मूछें मुझे बड़ी पसंद आई हैं। चाचे की मूछां बड़ी पसंद आई हैं मैनू। जमील गुजर माशाल्लाह जी, दुध नाल दुध पी पी के ना दुध मक्खन के पले पली होंगी है, दुध मक्खन के पले हुए हैं, ये आप भी पलने तरह मुछ में भी सही पालिया है, वो जरा पूछने कि किस तरह ये मुछ नू ता देंगे ने कि शौक इन्हों पै गया जी। सलाम अलैकुम चाचा जी, कोई नहीं गल, कोई गल नहीं कर लो गल। की ना थोड़ा? मोहम्मद जमील। हां मोहम्मद जमील, मोहम्मद जमील, ते मुछ माशाल्लाह तेरी बड़ी खूबसूरत है। हां जी, ये आपे बनांदे होगे कि तो हजाम कोल बनवांदे हो? नहीं आपे ही बनी है कि अल्लाह लो कुदरती बनी है। अच्छा, ते ये सेट सूट आपे मरोड़ा मरोड़ा दे लेंदे होगे? आपे जी। ते आज की खैर है कि आज काम सारे नबेड़ के इत्थे बैठे हो? रोज ही बैठी दा। अच्छा, रोज ही बैठदे हो, काम की करदे तुसी? जमींदार। जमींदार करदे हो, माशाल्लाह जी जबरदस्त। अस्सलाम वालेकुम जी। वालेकुम अस्सलाम सर, की नाम है तुहाडा? मियां जमील अहमद। मियां जमील साहब, तुसी सर कित्थे रहायश पज़ीर हो? इत्थे अपना लुलियाणी विच रहिंदे हो? जी मुस्तफाबाद दे कदीम सब तो पहले रहण वाले असीं। ते जी ये ना क्यों मुस्तफाबाद, तां पहले तां लुलियाणी कहा जांदा सी इहनूं, ते हुण मुस्तफाबाद कहा जांदा है? ये जी प्यारे नबी आका सल्लल्लाहु अलैहि वसल्लम दे नाम दे उत्ते जिहड़ा ना रोड लुलियाणी ਦਾ ਨਾਂ ਦਾ ਕੋਈ ਨਾਂ ਤੇ ਕੋਈ ਮਾਣਾ ਸੀ ਅਤੇ ਨਾ ਕਿਸੇ ਨੂੰ ਕੋਈ ਸਮਝ ਲੱਗਦੀ ਸੀ, ਇਸ ਵਾਸਤੇ ਪਿੰਡ ਦੇ ਮੌਜ਼ਦੀਨ ਸਾਡੇ ਦਾਦਾ ਜੀ ਚੇਅਰਮੈਨ ਸਨ, ਮੀਆਂ ਰਸ਼ੀਦ ਅਹਿਮਦ ਸਾਹਿਬ, ਮੀਆਂ ਮਨੀਰ ਅਹਿਮਦ ਸਾਹਿਬ, ਮੀਆਂ ਅਨਵਰ, ਅਤੇ ਸਾਡੇ ਮੁਸਤਫਾਬਾਦ ਦੇ ਜਿਹੜੇ ਸਨ ਬਾਜ਼ਾਰ ਦੀ ਇੱਕ ਯੂਨੀਅਨ ਬਣੀ ਸੀ, ਫਿਰ ਉਹਨਾਂ ਸਾਰਿਆਂ ਸਾਥੀਆਂ ਮਿਲ ਕੇ ਪਹਿਲੇ ਅਸੀਂ ਇਹਦਾ ਨਾਂ ਸ਼ਾਮੀ ਟਾਊਨ ਰੱਖਿਆ ਸੀ ਕਿਉਂਕਿ ਬ੍ਰਿਗੇਡੀਅਰ ਹਸਨ ਰਸ਼ੀਦ ਸ਼ਾਮੀ 65 ਦੀ ਜੰਗ 'ਚ ਸ਼ਹੀਦ ਹੋਏ ਸੀ ਖੇਮਕਰਨ ਸੈਕਟਰ ਦੇ ਉੱਤੇ, ਅਤੇ ਸੋਚਿਆ ਉਹਨਾਂ ਦਾ ਨਾਂ ਦੀ ਯਾਦਗਾਰ ਵੀ ਇੱਥੇ ਬਣਾਈ ਗਈ, ਅਤੇ ਇੱਥੇ ਸ਼ਹੀਦ ਵੀ ਨੇ 55 ਸ਼ਹੀਦ ਵੀ ਦਫਨ ਨੇ 65 ਦੇ, ਫਿਰ ਉਹਨਾਂ ਕਿਹਾ ਕਹਿੰਦਾ ਨਾਂ ਸ਼ਾਮੀ ਟਾਊਨ ਰੱਖਿਆ ਜਾਵੇ, ਫਿਰ ਮੁਖਤਲਿਫ ਦੋਸਤਾਂ ਨੇ ਰਾਏ ਪਾਸ ਕੀਤੀ ਕਿ ਨਹੀਂ ਇਹ ਪਿਆਰੇ ਆਪਣੇ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦੇ ਨਾਂ ਦੇ ਉੱਤੇ ਇਸ ਪਿੰਡ ਦਾ ਨਾਂ ਰੱਖਿਆ ਜਾਵੇ ਮੁਸਤਫਾਬਾਦ। ਅਤੇ ਇਹਦੀ ਕਿੰਨੀ ਤਾਰੀਖ ਹੈਗੀ ਹੈ ਲੁਲਿਆਣੀ ਦੀ, ਕਿੰਨਾ ਕੁ ਪੁਰਾਣਾ ਸ਼ਹਿਰ ਹੈ? ਇਹਦੀ ਤਾਰੀਖ ਜੀ ਮੇਰੇ ਅਬਾਓ ਅਜਦਾਦ ਇੱਥੇ 250 ਸਾਲ ਤੋਂ ਆਬਾਦ ਨੇ, ਤਕਰੀਬਨ ਇੱਥੇ ਇੱਕ ਛੋਟਾ ਜਿਹਾ ਟਿੱਬਾ ਸੀ ਜਿੱਥੇ ਸਭ ਤੋਂ ਪਹਿਲਾਂ ਸਾਡੇ ਪੀਰੋ ਮੁਰਸ਼ਦ ਸੀ ਕਸੂਰ ਦੇ, ਜਿੱਥੇ ਸੈਯਦ ਬੁੱਲੇ ਸ਼ਾਹ ਨੇ ਤਲੀਮ ਹਾਸਲ ਕੀਤੀ, ਸਾਡੇ ਅਬਾਓ ਅਜਦਾਦ ਨੇ ਵੀ ਇੱਥੇ ਤਲੀਮ ਹਾਸਲ ਕੀਤੀ, ਆਪ ਵੀ ਇੱਕ ਸਾਡੇ ਬਜ਼ੁਰਗ ਜਿਹੜੇ ਸੀ ਕਬੀਲੇ ਦੇ ਸਰਦਾਰ ਦੇ ਬੇਟੇ ਸੀ, ਉਹਨਾਂ ਵੀ ਇੱਥੇ ਤਲੀਮ ਹਾਸਲ ਕੀਤੀ ਉਸ ਦੌਰ 'ਚ, ਫਿਰ ਇੱਥੋਂ ਜਿਸ ਵੇਲੇ ਸੈਯਦ ਬੁੱਲੇ ਸ਼ਾਹ ਦੇ ਪੀਰੋ ਮੁਰਸ਼ਦ ਸੀ ਖਾਜਾ ਗੁਲਾਮ ਯਤੀਨ ਦਾਇਮਲ ਹਜ਼ੂਰੀ ਕਸੂਰੀ, ਅਤੇ ਉਹਨਾਂ ਦੇ ਪੀਰੋ ਮੁਰਸ਼ਦ ਖਾਜਾ ਮਖਦੂਮ ਮੁਰਤਜ਼ਾ ਰਹਿਮਤੁੱਲਾਹ ਅਲੈਹ, ਜਿਨ੍ਹਾਂ ਦੇ ਕੋਲ ਸੈਯਦ ਬੁੱਲੇ ਸ਼ਾਹ ਨੇ ਤਲੀਮ ਹਾਸਲ ਕੀਤੀ, ਸਾਡੇ ਬਜ਼ੁਰਗਾਂ ਵੀ ਤਲੀਮ ਹਾਸਲ ਕੀਤੀ, ਫਿਰ ਤੋਂ ਫੈਜ਼ਯਾਬ ਹੋ ਕੇ ਉਹਨਾਂ ਮੁਸਤਫਾਬਾਦ ਲੁਲਿਆਣੀ ਦੇ ਵਿੱਚ ਜਿਹੜੀ ਸੀ ਨਾ ਉਹਨਾਂ ਨੇ ਡਿਊਟੀ ਲਾ ਦਿੱਤੀ ਕਿ ਇੱਥੇ ਦੀਨ ਦਾ ਜਿਹੜਾ ਨਾ ਦੁਨੀਆ ਦੀ ਸਲਾਹ ਦਾ ਖਿਦਮਤ ਦਾ ਜਿਹੜਾ ਨਾ ਤੁਸੀਂ ਕੰਮ ਕਰੋ, ਅਤੇ ਫਿਰ ਸਭ ਤੋਂ ਪਹਿਲਾਂ ਜਿਹੜੇ ਸੀ ਨਾ ਸਾਡੇ ਬਜ਼ੁਰਗ ਇਸ ਲੁਲਿਆਣੀ ਦੇ ਵਿੱਚ ਆਬਾਦ ਹੋਏ ਸਨ, ਅਤੇ ਉਸੇ ਦੌਰ ਦੇ ਵਿੱਚ ਜਿੱਥੇ ਰਾਜਾ ਰਣਜੀਤ ਸਿੰਘ ਦਾ ਦੌਰ ਆਇਆ, ਅਤੇ ਫਿਰ ਉਹਨਾਂ ਵੀ ਇੱਥੇ ਜਿਹੜੀਆਂ ਜ਼ਮੀਨਾਂ ਸੀ ਮੁਸਲਮਾਨਾਂ ਦੀਆਂ ਜਿਨ੍ਹਾਂ ਦੀਆਂ ਸੀ ਹਰ ਚੀਜ਼ 'ਤੇ ਉਹਨਾਂ ਨੇ ਕਾਬਜ਼ ਹੋ ਗਿਆ, ਬਹਰਹਾਲ ਅਸੀਂ ਫਿਰ ਇੱਥੇ ਹੀ ਆਬਾਦ ਰਹੇ, ਇੱਥੇ ਹੀ ਉਹਨਾਂ ਦੇ ਨਾਲ ਜ਼ਿੰਦਗੀ 'ਚ ਖੁਸ਼ੀਆਂ ਵੀ ਚੱਲਦੀਆਂ ਰਹੀਆਂ, ਹਰ ਚੀਜ਼ ਦੀ ਉਹ ਸਿੱਖਾਂ ਦੇ ਨਾਲ ਰਲ ਕੇ ਇੰਜੋਏ ਕਰਦੇ ਰਹੇ, ਜ਼ਿੰਦਗੀ ਬੜੇ ਪਿਆਰ ਨਾਲ ਗੁਜ਼ਰੀ। ਅਤੇ ਮਹਾਜਰ ਇੰਡੀਆ ਤੋਂ ਵੀ ਇੱਥੇ ਆਏ ਨੇ ਕੁਬਾ ਬੱਸੇ ਨੇ ਆ ਕੇ? ਹਾਂ, ਮੁਸਤਫਾਬਾਦ ਦੇ ਵਿੱਚ ਮਾਈਗ੍ਰੇਟ ਕਰਕੇ ਵੀ ਬੜੇ ਦੋਸਤ ਆਏ ਨੇ ਜਿਹੜੇ ਸਾਡੇ ਨਾਲ ਬੜੇ ਪਿਆਰ ਦੇ ਨਾਲ ਐਸਨ ਤਰੀਕੇ ਦੇ ਨਾਲ ਰਹਿਣ ਡਏ ਨੇ, ਮੁਹੱਬਤ ਦੇ ਨਾਲ ਰਹਿਣ ਡਏ ਨੇ। ਉਹਨਾਂ 'ਚੋਂ ਇੱਕ ਖਾਨਦਾਨ ਹੈ ਆਪਣਾ ਨਦੀਮ ਸੇਠੀ, ਸਾਡੇ ਪਿੰਡ ਦਾ MP ਬਣਿਆ, ਜਿਹੜੇ ਕਿ ਇਹ ਹੈਗੇ ਸਨ ਖੇਮਕਰਨ ਦੇ ਮਾਈਗ੍ਰੇਟ ਹੋ ਕੇ ਆਏ ਸਨ, ਅੱਲਾ ਨੇ ਉਹਨਾਂ ਨੂੰ ਇੱਜ਼ਤ ਸ਼ਾਨ ਬਖਸ਼ੀ, ਉਹ MP ਵੀ ਬਣ। ਅਤੇ ਅੱਜ ਕੱਲ੍ਹ ਤੁਸੀਂ ਤੁਹਾਡੀ ਕੀ ਮਸਰੂਫੀਅਤ ਹੈ? ਸਾਡੀ ਮਸਰੂਫੀਅਤ ਦੇ ਬੱਚਿਆਂ ਦੀਆਂ ਸ਼ਾਦੀਆਂ ਕਰ ਲਈਆਂ, ਗਰਮੀ ਬੜੀ ਹੈ, ਲੋਡ ਸ਼ੈਡਿੰਗ ਬੜੀ ਹੈ, ਅਤੇ ਇਹ ਜਿਹੜਾ ਮੌਸਮ ਹੈ ਇਹ ਮੇਰਾ ਖਿਆਲ ਨਹੀਂ ਲੰਘ ਸਕਦਾ, ਕੰਡੀਸ਼ਨ ਦੇ ਵਿੱਚ ਬਹਿ ਕੇ ਵੀ ਜਿਹੜਾ ਨਾ ਇਹ ਮਜ਼ਾ ਨਹੀਂ ਆਉਂਦਾ ਜਿਹੜਾ ਇੱਥੇ ਬਹਿ ਕੇ ਆ ਰਿਹਾ? ਹਾਂ ਨਹੀਂ, ਦਿਲ ਕਰਦਾ ਇੱਥੇ ਇੱਕ ਪਿਆਰਾ ਜਿਹਾ ਇੱਕ ਮਕੂਲਾ, ਕਿਸੇ ਵੇਲੇ ਦੋਸਤ ਬੋਲਦੇ ਨੇ ਲੁਲਿਆਣੀ ਸ਼ਹਿਰ ਨਗੀਨਾ ਹੈ, ਕੋਈ ਇੱਕ ਦਿਨ ਵਾਸਤੇ ਆਉਂਦਾ ਹੈ ਅਤੇ ਰਹਿੰਦਾ ਇੱਥੇ ਮਹੀਨਾ ਹੈ, ਇਹ ਛਾਂ ਤੁਸੀਂ ਵੇਖ ਲਵੋ, ਇਹ ਸਾਡਾ ਕਲਚਰ ਹੈ ਅਸਲ ਜਿਹਦੇ ਵਿੱਚ ਅਸੀਂ ਰਹਿਣਾ ਪਸੰਦ ਕਰਦੇ ਹਾਂ,
ਤੇ ਸਾਡੀ ਖੁਆਇਸ਼ ਵੀ ਇਹ ਹੈ ਕਿ ਇਸੇ ਕਲਚਰ ਦੇ ਵਿੱਚ ਹੀ ਅਸੀਂ ਪਰਵਾਨ ਚੜੀਏ, ਸਾਡੇ ਬੱਚੇ ਵੀ ਪਰਵਾਨ ਚੜੇ। ਇਹ ਲਲਿਆਣੀ ਵਾਲੀ ਨਹਿਰ ਜਿਹੜੀ ਹੈ ਇਹ ਕਿੱਥੋਂ ਨਿਕਲਦੀ ਹੈ? ਇਹ ਲਲਿਆਣੀ ਇਹ ਜਿਹੜਾ ਪਾਣੀ ਇਹਨਾਂ ਜੀ ਦਰਿਆ ਚਨਾਹ ਦਾ ਪਾਣੀ ਹੈ। ਕਦੀ ਇਹ ਪਾਣੀ ਸੀ ਜਿਸਲੇ ਯੁੱਗ ਦਾ ਦੌਰ ਆਇਆ ਇਹਨਾਂ ਰਾਵੀ ਦਾ ਅਤੇ ਦਰਿਆ ਸਤਲੁਜ ਤੱਕ ਸੂਰ ਦਾ ਇਹਨਾਂ ਨੇ ਪਾਣੀ ਜਿਹੜਾ ਇੰਡੀਆ ਨੂੰ ਫਰੋਖਤ ਕਰ ਦਿੱਤਾ। ਇਹ ਇਲਾਕਾ ਸਾਰਾ ਬੇਬਾਦ ਹੋ ਗਿਆ। ਫਿਰ ਇਹ ਦਰਿਆ ਚਨਾਹ ਤੋਂ ਨਹਿਰ ਕੱਢ ਕੇ ਜਿਹੜੀ ਸੀ ਨਾ ਦਰਿਆ ਰਾਵੀ ਦੇ ਥੱਲਿਓ ਲੰਘਦੀ ਹੈ ਬੀ ਆਰ ਪੀ ਨਹਿਰ। ਇਹ ਫਿਰ ਬੀ ਆਰ ਪੀ ਦੇ ਵਿੱਚੋਂ ਇਹ ਲਲਿਆਣੀ ਵਾਲੀ ਜਿਹੜੀ ਨਹਿਰ ਇਹ ਨਿਕਲਦੀ ਹੈ, ਇਹ ਛਾਂਗੇ ਮਾਂਗੇ ਜੰਗਲਾਂ ਨੂੰ ਕ੍ਰਾਸ ਕਰਦੀ, ਉਸ ਟਿੱਕਰੇ ਦਾ ਜਿਹੜਾ ਨਾ ਪਾਣੀ ਜਾਂਦਾ। ਜ਼ਬਰਦਸਤ ਹੋ ਗਿਆ। ਅੱਛਾ, ਮੈਂ ਦੇਖ ਰਿਹਾ ਕਿ ਇਹ ਜਿਹੜੇ ਚਮਗਾਦੜ ਜਿਹੜੀਆਂ ਨੇ ਇਹਨਾਂ ਦੇ ਬਹੁਤ ਜ਼ਿਆਦਾ ਇੱਥੇ ਹੁੰਦੀਆਂ ਨੇ, ਸ਼ਾਮ ਦੇ ਟਾਈਮ ਜ਼ਿਆਦਾਤਰ ਮੈਂ ਦੇਖਣ 'ਚ ਆਉਂਦੀਆਂ ਨੇ। ਕੋਸ਼ਿਸ਼ ਕਰਾਂਗੇ ਵਾਪਸੀ 'ਤੇ ਵੀ ਦੇਖੀਏ ਨੂੰ, ਅਤੇ ਇਹ ਆਪਣਾ ਇਹਨਾਂ ਦੇ ਬਾਰੇ ਥੋੜ੍ਹਾ ਨਾ ਤਫਸੀਲ ਨਾਲ। ਚਮਗਾਦੜ ਜੀ ਮੇਰੀ ਇਸ ਵੇਲੇ 60-65 ਸਾਲ ਦੇ ਦਰਮਿਆਨ ਏ ਜੀ। ਮੈਂ 10-11 ਸਾਲ ਦਾ ਹਾਂ, ਸਾਡਾ ਇੱਥੇ ਰਕਬਾ ਹੀ ਸੀ ਸਾਰਾ, ਮਤਲਬ ਅਸੀਂ ਇੱਥੋਂ ਦੇ ਰਹਿਣ ਵਾਲੇ, ਇੱਥੇ ਹੀ ਨਹਾਉਂਦੇ ਰਹੇ ਹਾਂ। ਅਤੇ ਅਬੋਰਡ ਵੀ ਜਿਹੜਾ ਹੈ ਤਕਰੀਬਨ ਇਸੇ ਹਾਲਤ 'ਚ ਮੈਂ ਵੇਖਿਆ। ਮੇਰੇ ਅੱਬਾ ਜੀ ਦੀ ਉਮਰ ਕੋ 90-95 ਸਾਲ 100 ਦੇ ਲਗਭਗ ਸੀ, ਉਹਨਾਂ ਵੀ ਇਹਨੂੰ ਇਸੇ ਤਰ੍ਹਾਂ ਵੇਖਿਆ। ਸਾਡੇ ਦਾਦਾ ਜੀ ਦੀ ਜਿਹੜੀ ਏਜ ਸੀ ਉਹਨਾਂ ਵੀ ਇਹਨੂੰ ਇਸ ਹਾਲਤ ਦੇ ਵਿੱਚ ਹੀ ਵੇਖਿਆ। ਇਹ ਚਮਗਾਦੜ ਜਿਹੜੇ ਨੇ ਕੋਈ ਪਿਛਲੇ ਨਾ ਕੋਈ 20-25 ਸਾਲ ਤੋਂ ਜਿਹੜੇ ਨੇ ਨਾ ਆਏ ਨੇ, ਉਸ ਤੋਂ ਪਹਿਲੇ ਨਹੀਂ ਸੀ ਇਹ। ਬਸ ਕਿਤੋਂ ਆ ਗਏ ਕਿ ਅੱਲਾ ਪਾਕ ਦੀ ਹਿਕਮਤ ਆ ਕਿ ਇਹ ਆ ਕਿ ਆਪਣਾ ਨਾਲ ਲਟਕੀਆਂ ਨੇ, ਆਪਣੇ ਪਰਾਂ ਦੇ ਨਾਲ ਲਟਕੀਆਂ ਨੇ ਕਿ ਆਪਣਾ ਵੈਸੇ ਪੈਰਾਂ ਦੇ ਨਾਲ ਕਿਸ ਤਰੀਕੇ ਨਾਲ ਲਟਕੀਆਂ ਹੁੰਦੀਆਂ ਨੇ? ਇਹ ਤੁਸੀਂ ਉਹ ਯੂਟਿਊਬ 'ਚ ਵੀ ਕਿਤੇ ਵੇਖੋਗੇ ਤਾਂ ਉਹਦੇ 'ਚ ਵੀ ਮੈਂ ਵੇਖਿਆ ਕਿ ਅੱਲਾ ਪਾਕ ਨੇ ਇਹਨਾਂ ਦਾ ਸਿਸਟਮ ਹੀ ਇਸ ਤਰ੍ਹਾਂ ਦਾ ਬਣਾਇਆ ਹਰ ਚੀਜ਼ ਨੂੰ, ਤਾਂ ਇਹ ਇਸੇ ਤਰ੍ਹਾਂ ਹੀ ਰਹਿੰਦੀਆਂ ਨੇ। ਤਾਂ ਨਾਜ਼ਰੀਨ, अभी हमने जो लल्याणी जो है कसूर के साथ जो है ना, कसूर जहाँ से शुरू होता है, लाहौर से निकले तो शुरू होता है तो ये शहर आता है, तो शहर में ये एक बहुत बड़ी नहर है जहाँ पे एक बड़ा अच्छा पिकनिक पॉइंट बना हुआ जो आपको आप अभी देख रहे हैं। तो यहाँ पे हम आगे निकलेंगे तो वी मैक्स स्टूडियो TV जो है ना आप देखते रहिए, और इसी तरह हम आपके लिए और भी वीडियो लेके आते रहेंगे। शुक्रिया।